ਫੂਕਦੀਆਂ ਚਾਲ ਜੇ ਤੂੰ ਰਹਿੰਦੀ ਜੱਚ ਜੱਚ ਨੀ ਹਾਂ ਮੁੰਡੇ ਚ ਵੀ ਬੋਲਦਾ ਏ ਪੂਰਾ ਗੁੰਡਾ ਟੱਚ ਨੀ ਕਿੱਦਾਂ ਸਾਰੇ ਤੇ ਆਈ ਹੋਪ ਤੁਸੀਂ ਸਾਰੇ ਵਧੀਆ ਹੋਗੇ ਤੇ ਵੈਲਕਮ ਬੈਕ ਸਾਡੀ ਵੀਡੀਓ ਦੇ ਵਿੱਚ ਅਤੇ ਜਿਹੜੀ ਤੁਸੀਂ ਹੁਣੇ ਵੀਡੀਓ ਵੇਖੀ ਉਹ ਵਾਲੇ ਗੇਮ ਦੀ ਬਾਹਲੀ ਡਿਮਾਂਡ ਸੀ ਅਤੇ ਤੁਸੀਂ ਮੰਗ ਰਹੇ ਸੀ ਅਤੇ ਆਪਾਂ ਹੁਣ ਉਹ ਵੀਡੀਓ ਗੇਮ ਦੀ ਵੀਡੀਓ ਲੈ ਕੇ ਆ ਗਏ ਹਾਂ ਅਤੇ ਆਹ ਗੇਮ ਦੀ ਲਿੰਕ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਅਤੇ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਨਹੀਂ ਤਾਂ ਕਮੈਂਟ 'ਚ ਪਿੰਨ ਕਰ ਦਾਂਗੇ ਅਤੇ ਤੁਸੀਂ ਦੇ ਸਕਦੇ ਆਪਣੇ ਮਤਲਬ ਦੀ ਛੱਤਰੀ ਵੀ ਲਾ ਸਕਦੇ ਜੇ ਟਰੈਕਟਰ ਉੱਤੇ ਅਤੇ ਹਜੇ ਅਸੀਂ ਫਿਲਹਾਲ ਕੋਈ ਛੱਤਰੀ ਨਹੀਂ ਲਾਉਂਦੇ ਅਤੇ ਬੰਫਰ ਵੀ ਲਾ ਸਕਦੇ ਹਾਂ ਆਪਾਂ ਇਹਦਾ ਮਤਲਬ ਜਿਹੜਾ ਵੀ ਚਾਹੀਦਾ ਤੁਹਾਨੂੰ ਅਤੇ ਪੇਂਟ ਪੁੰਟ ਵੀ ਚੇਂਜ ਕਰ ਸਕਦੇ ਹਾਂ ਅਤੇ ਆਹ ਟਰੈਕਟਰ ਦੇਖੋ ਅਲੱਗ ਅਲੱਗ ਬਹੁਤ ਸਾਰੇ ਟਰੈਕਟਰ ਨੇ ਅਤੇ ਸਾਰੇ ਬਹੁਤ ਘੈਂਟ ਘੈਂਟ ਟਰੈਕਟਰ ਨੇ ਅਤੇ ਤੁਸੀਂ ਅੱਗੇ ਅੱਗੇ ਵੇਖ ਸਕਦੇ ਕਿਹੜੇ ਕਿਹੜੇ ਨੇ ਅਤੇ ਜੇਕਰ ਤੁਹਾਨੂੰ ਡਾਊਨਲੋਡ ਕਰਨਾ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੈ ਉਹ ਤੋਂ ਕਰ ਲਓ ਅਤੇ ਆਹ ਦੇਖੋ ਫੋਰਡ ਕਿੱਡਾ ਘੈਂਟ ਆ ਅਤੇ ਹੋਰ ਵੀ ਸਾਰੇ ਟਰੈਕਟਰ ਘੈਂਟ ਹੀ ਘੈਂਟ ਨੇ ਈਚਰ ਮਹਿੰਦਰਾ ਈਚਰ ਅਤੇ ਹੋਰ ਵੀ ਸਾਰੇ ਟਰੈਕਟਰ ਨੇ ਇਹਦੇ ਵਿੱਚ ਅਤੇ ਇਹ 'ਚ ਤੁਹਾਨੂੰ ਇੱਕ ਈਚਰ ਫ੍ਰੀ ਮਿਲਣਾ ਬਾਕੀ ਸਾਰੇ ਪੇਡ ਹੋਣੇ ਆ ਅਤੇ ਉਹ ਤੁਹਾਨੂੰ ਖੋਲ੍ਹਣੇ ਪੈਣੇ ਬਾਰ ਬਾਰ ਅਤੇ ਬਾਕੀ ਸਾਰੇ ਤੁਸੀਂ ਖੋਲ੍ਹ ਲਿਓ ਅਤੇ ਆਹ ਵੇਖੋ ਮਹਿੰਦਰਾ ਕਿੱਡਾ ਘੈਂਟ ਆ ਅਤੇ ਬਾਕੀ ਸਾਰੇ ਟਰੈਕਟਰ ਨੇ 744 ਫਾਰਮ ਟਰੈਕ 45 ਆ ਬਹੁਤ ਘੈਂਟ ਟਰੈਕਟਰ ਆ ਅਤੇ ਆਹ ਨਿਊ ਓਲੈਂਡ ਅਤੇ ਆਹ 744 ਅਤੇ ਸਾਰੇ ਹੀ ਘੈਂਟ ਘੈਂਟ ਨੇ ਅਤੇ ਆਹ ਫਾਰਮ ਟਰੈਕ 50 ਅਤੇ ਆਹ ਸੋਨਾਲੀਕਾ ਆ ਇਹ ਤੋਂ ਤੁਸੀਂ ਇੰਡੀਅਨ ਛੱਤਰੀ ਲਾ ਕੇ ਇਹਨੂੰ ਵੀ ਖੇਡ ਸਕਦੇ ਜੇ ਇਹ ਵੀ ਬਹੁਤ ਵਧੀਆ ਟਰੈਕਟਰ ਆ ਅਤੇ ਗਾਂ ਅੱਗੇ ਹੋਰ ਵੀ ਵਧੀਆ ਨੇ ਅਤੇ ਆਹ ਆਇਆ ਸਵਰਾਜ 990 ਅਤੇ ਇਹ ਵੀ ਵਧੀਆ ਆ ਅਤੇ ਆ ਰਿਹਾ ਫਾਰਮ ਟਰੈਕ 60 ਅਤੇ ਆ ਰਿਹਾ ਸੋਨਾਲੀਕਾ ਆ ਰਿਹਾ ਫਾਰਮ ਟਰੈਕ 60 ਅਤੇ ਇਹ ਵੀ ਬਹੁਤ ਘੈਂਟ ਟਰੈਕਟਰ ਆ ਅਤੇ ਆ ਸੋਨਾਲੀਕਾ ਆ ਈਚਰ ਆ ਆਹ ਜੋਂਡੀਅਰ ਆ ਅਜੇ ਦੀ ਬੜੀ ਡਿਮਾਂਡ ਆ ਗੇਮ 'ਚ ਅਤੇ ਆਹ 855 ਅਜੇ ਦੀ ਸਭ ਤੋਂ ਜ਼ਿਆਦਾ ਹੀ ਡਿਮਾਂਡ ਆ ਅਤੇ ਇਹਨੇ ਹੀ ਆਪਾਂ ਅੱਜ ਪਲੇ ਕਰਾਂਗੇ ਇਹ ਆਪਾਂ ਖਰੀਦ ਲਿਆ ਅਤੇ ਇਹ ਸੀ 8 ਲੱਖ ਦਾ ਗੇਮ 'ਚ ਅਤੇ 8 ਲੱਖ ਪੂਰੇ ਵੱਲੋਂ ਕਮਾਉਣੇ ਪੈਂਦੇ ਨੇ ਫਿਰ ਜਾ ਕੇ ਮਿਲਦਾ ਆ ਅਤੇ ਆਹ ਕਬੂਟੋ ਆ ਅਤੇ ਡਿਊਟਫਰਜ ਆ ਅਤੇ ਆ ਨਿਊਲੈਂਡ ਅਤੇ ਸੋਨਾਲੀਕਾ ਅਤੇ ਆਪਾਂ ਹੁਣ ਉਹੀ ਚਲਾਉਂਦੇ ਹਾਂ 855 ਹੀ ਅਤੇ ਫਿਰ ਵਹਿੰਦੇ ਹਾਂ ਤੁਹਾਨੂੰ ਵਿਖਾਉਂਦੇ ਕਿਵੇਂ ਦਾ ਗੇਮ ਹੈ ਅਤੇ ਕੀ ਹੋਣਾ ਹੈ ਵਿੱਚ ਅਤੇ ਚਲੋ ਸਟਾਰਟ ਕਰਦੇ ਮਿਸ਼ਨ ਅਤੇ ਇਹ 'ਚ ਖੁੱਲ੍ਹੇ ਮਿਸ਼ਨ ਨੇ ਜਿੰਨੇ ਮਰਜ਼ੀ ਕੰਪਲੀਟ ਕਰੋ ਅਤੇ ਆ ਗਿਆ ਵੇਖੋ ਅਤੇ ਇਹਨੂੰ ਆਪਾਂ ਕਰ ਲੈਂਦੇ ਓਨ ਅਤੇ ਹੁਣ ਆਪਾਂ ਤੁਰ ਪੈਂਦੇ ਛੇਤੀ ਛੇਤੀ ਅਤੇ ਆਹ ਲੱਕੜਾਂ ਜਾਂ ਸਮਾਨ ਜਿੱਥੇ ਛੱਡ ਕੇ ਆਉਣਾ ਉੱਥੇ ਮੈਪ 'ਚ ਸ਼ੋਅ ਹੋ ਜਾਏਗਾ ਅਤੇ ਵੇਖੋ ਕਿੱਡੇ ਮਜ਼ੇ ਤਰੀਕੇ ਨਾਲ ਜਾਊਗਾ ਅਤੇ ਇਹਦੇ ਸਿਨੇਮੈਟਿਕ ਬਹੁਤ ਵਧੀਆ ਨੇ ਜਿਹੜੇ ਕਿ ਮਤਲਬ ਕੈਮਰਾ ਐਂਗਲ ਹੈ ਉਹ ਬਹੁਤ ਵਧੀਆ ਹੈ ਵੇਖੋ ਅਤੇ ਇਹ ਐਵੇਂ ਲੱਗਦਾ ਕਿ ਜਿਵੇਂ ਫਿਲਮ ਚੱਲ ਰਹੀ ਹੁੰਦੀ ਬਹੁਤ ਘੈਂਟ ਵਧੀਆ ਵਿਊ ਆ ਗੇਮ ਦਾ ਅਤੇ ਬਾਕੀ ਤੁਸੀਂ ਅੱਗੇ ਗੇਮ ਪਲੇ ਵੇਖ ਸਕਦੇ ਜੇ ਅਤੇ ਫੁੱਲ ਐਚ ਡੀ ਟੈਕਸਚਰ ਨੇ ਹਰ ਇੱਕ ਚੀਜ਼ ਐਚ ਡੀ ਹੈ ਅਤੇ ਟਰੈਕਟਰ ਵੀ ਸਾਰੇ ਇੰਡੀਅਨ ਹੈਗੇ ਨੇ ਅਤੇ ਬਾਕੀ ਮਿਸ਼ਨ ਵੀ ਕਾਫੀ ਨੇ ਅਤੇ ਉਸ ਤਰ੍ਹਾਂ ਖਾਲੀ ਵੀ ਚਲਾ ਹੀ ਸਕਦੇ ਹਾਂ ਆਪਾਂ ਅਤੇ ਇਹ 'ਚ ਪੈਲੀਆਂ 'ਚ ਵੱਟਾਂ ਵੀ ਹੈਗੀਆਂ ਨੇ ਸਾਰਾ ਕੁਛ ਆ ਅਤੇ ਬਾਕੀ ਚਲੋ ਠੀਕ ਹੈ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।